ਤੇ ਅੱਜ ਵੀ 20 ਸਾਲਾਂ ਬਾਅਦ ਮਿਲ ਰਹੇ ਹਾਂ ਬਸ ਕਰੋ ਭਾਜੀ ਲਓ ਜੀ ਦੋਸਤੋ ਅਸੀਂ ਹੁਣ ਪਹੁੰਚ ਚੁੱਕੇ ਹਾਂ ਸਰੀ ਦੇ ਉਹ ਸਟੂਡੀਓ ਦੇ ਵਿੱਚ ਜਿੱਥੇ ਕਿ ਮੇਰੀ ਰੀਝ ਸੀ ਜਾਂ ਜਿਹੜੇ ਬੰਦਿਆਂ ਨੂੰ ਮੈਨੂੰ ਮਿਲਣ ਦੀ ਰੀਝ ਪਿਛਲੇ 20-25 ਸਾਲਾਂ ਤੋਂ ਅੰਦਰ ਚਿਣਗ ਵਾਂਗੂ ਚਿਣਕਦੀ ਸੀ ਜਦੋਂ ਕਿਤੇ ਚੰਡੀਗੜ੍ਹ ਫੁਲਕਾਰੀ ਦਾ ਨਾਂ ਆਉਂਦਾ ਸੀ ਤਾਂ ਉੱਥੇ ਜਰਨੈਲ ਆਰਟਿਸਟ ਦੀਆਂ ਜਿਹੜੀਆਂ ਕਲਾਕਿਰਤੀਆਂ ਉਹ ਆਪਣੇ ਵੱਲ ਖਿੱਚਦੀਆਂ ਸਨ ਅਤੇ ਜਦੋਂ ਕੱਲ੍ਹ ਦੇ ਅਸੀਂ ਇੱਥੇ ਪਹੁੰਚੇ ਤਾਂ ਅਸੀਂ ਇਸ ਚੀਜ਼ ਦੇ ਹਰ ਵਾਰ ਸਾਡੀ ਇੱਕੋ ਹੀ ਸੋਚ ਵੀ ਕਦੋਂ ਉਹ ਸਟੂਡੀਓ 'ਚ ਪਹੁੰਚ ਗਏ ਸੋ ਅਸੀਂ ਸਟੂਡੀਓ 'ਚ ਆ ਚੁੱਕੇ ਹਾਂ ਆ ਪਿੱਛੇ ਤੁਸੀਂ ਆਵਾਜ਼ਾਂ ਸੁਣ ਰਹੇ ਸੀ ਨਾਲ ਹੀ ਇੱਕ ਜਿਹੜਾ ਟ੍ਰੇਨਿੰਗ ਸੈਂਟਰ ਆ ਜੀ ਜਿੱਥੇ ਕਿੱਦਾਂ ਭੰਗੜਾ ਸਿਖਾਇਆ ਜਾਂਦਾ ਅਤੇ ਉਹ ਇੱਥੇ ਮਿਊਜ਼ੀਕਲ ਟ੍ਰੇਨਿੰਗ ਦੇ ਰਹੇ ਆ ਸਰੀ ਦੇ ਵਿੱਚ ਹੀ ਅਤੇ ਪਰ ਫਿਲਹਾਲ ਜਰਨੈਲ ਆਰਟਿਸਟ ਹੋਰਾਂ ਕੋਲ ਅਸੀਂ ਆ ਚੁੱਕੇ ਹਾਂ ਅਤੇ ਅਸੀਂ ਉਹਨਾਂ ਦੇ ਕੋਲ ਜਾ ਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਉਹਨਾਂ ਦੀ ਜਿਹੜੀ ਸਟੂਡੀਓ ਆ ਉਹ ਵੀ ਤੁਹਾਨੂੰ ਦਿਖਾਉਣੀ ਜਿਹੜੀਆਂ ਮੀਡੀਆ ਰਾਹੀਂ ਜਾਂ ਖਰੀਦ ਕੇ ਜਿਹੜੇ ਪੋਸਟਰ ਟੰਗਦੇ ਸੀ ਉਹ ਤਾਂ ਸੀ ਪਰ ਅੱਜ ਸਾਡਾ ਸੁਭਾਗ ਹੈ ਜੀ ਅਸੀਂ ਤੁਹਾਡੇ ਸਟੂਡੀਓ 'ਚ ਆਏ ਹਾਂ ਸੋ ਆਪਾਂ ਪਹਿਲਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ ਕਿਉਂਕਿ ਧਰਮ ਦੇ ਨਾਂ ਦੇ ਉੱਤੇ ਜੇ ਗੱਲ ਹੋਵੇ ਪਟਿਆਲਾ ਜਿਹੜੀ ਰਿਆਸਤ ਚੰਡੀਗੜ੍ਹ ਤੋਂ ਜਾਣਦੇ ਸੀ ਵੀ ਚੰਡੀਗੜ੍ਹ ਜਰਨੈਲ ਆਰਟਿਸਟ ਰਹਿੰਦੇ ਆ ਤੁਸੀਂ ਪਹਿਲਾਂ ਮੂਲ ਦੱਸੋ ਵੀ ਤੁਸੀਂ ਕਿੱਥੋਂ ਚੰਡੀਗੜ੍ਹ ਤੋਂ ਪਰ ਚੰਡੀਗੜ੍ਹ ਤੋਂ ਵੀ ਪਿੱਛੇ ਇੱਕੋ ਪਿੰਡ ਹੁੰਦਾ ਚੰਡੀਗੜ੍ਹ ਤੋਂ ਪਿੱਛੇ ਪਿੰਡ ਹੁੰਦਾ ਜ਼ਰੂਰ ਪਿੰਡ ਸਾਡਾ ਜ਼ੀਰੇ ਦੇ ਕੋਲ ਆ ਛੋਟਾ ਜਿਹਾ ਪਿੰਡ ਸੁਨੇਰ ਜ਼ੀਰਾ ਮਖੂ ਫਿਰੋਜ਼ਪੁਰ ਡਿਸਟ੍ਰਿਕਟ ਜਾ ਗਏ ਹਾਂਜੀ ਫਿਰੋਜ਼ਪੁਰ ਡਿਸਟ੍ਰਿਕਟ ਤੇ ਮੇਰਾ ਬਰਥ ਜ਼ੀਰੇ ਦਾ ਹੈਗਾ ਜੀ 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 ਤੇ ਉਸ ਤੋਂ ਬਾਅਦ ਫਿਰ ਪਿਤਾਈ ਸੁਧਾਕਰਪਾਲ ਸਿੰਘ ਆਰਟਿਸਟ ਜੀ ਉੱਥੇ ਦਰਬਾਰ ਸਾਹਿਬ ਦਾ ਮਿਊਜ਼ੀਅਮ ਬਣਾ ਰਹੇ ਸੀ ਕੇਂਦਰੀ ਸਿੱਖ ਅਜਾਇਬ ਘਰ ਜਿਹੜਾ ਉਹਦੇ ਬਾਨੀ ਚਿੱਤਰਕਾਰ ਨੇ ਉਹਨਾਂ ਨੇ ਪੇਂਟਿੰਗ ਬਣਾਈਆਂ ਤੇ ਫਿਰ ਮਿਊਜ਼ੀਅਮ ਸ਼ੁਰੂ ਹੋਇਆ ਉਦੋਂ ਬਾਅਦ ਫਿਰ ਉੱਥੇ ਅੰਮ੍ਰਿਤਸਰ ਉਹਨਾਂ ਦੇ ਕੋਲ ਰਹੇ ਉਦੋਂ ਬਾਅਦ ਫਿਰ ਮੁੱਢਲੀ ਪੜ੍ਹਾਈ ਸਮਝੋ ਚੌਥੀ ਪੰਜਵੀਂ ਛੇਵੀਂ ਦਿੱਲੀ ਕੀਤੀ ਉਹ ਦਿੱਲੀ ਗੁਰਦੁਆਰਾ ਬੰਗਲਾ ਸਾਹਿਬ ਵਾਲਾ ਅਜਾਇਬ ਘਰ ਉਹ ਬਣਾ ਰਹੇ ਸੀ ਜੀ ਜੀ ਉਸ ਤੋਂ ਬਾਅਦ ਫਿਰ 1966 ਤੋਂ ਬਾਅਦ ਫਿਰ ਅਸੀਂ ਚੰਡੀਗੜ੍ਹ ਸ਼ਿਫਟ ਕਰ ਗਏ ਸੀ ਪਿਤਾ ਜੀ ਅਤੇ ਉਦੋਂ ਦਾ ਫਿਰ ਉੱਥੇ ਹੀ ਮੇਰੇ ਚੰਡੀਗੜ੍ਹ ਕਾਲਜ ਦੀ ਸਾਰੀ ਪੜ੍ਹਾਈ ਉੱਥੋਂ ਦੀ ਹੋਈ ਹੈ ਦੇਖੋ ਤੁਸੀਂ ਦੱਸਿਆ ਬਜ਼ੁਰਗਾਂ ਦਾ ਸਰਦਾਰ ਕਿਰਪਾਲ ਸਿੰਘ ਹੋਰਾਂ ਦਾ ਨਾਂ ਕੌਣ ਨਹੀਂ ਜਾਣਦਾ ਜਿਨ੍ਹਾਂ ਨੇ ਥੋੜ੍ਹਾ ਜਿਹਾ ਵੀ ਆਰਟ ਨਾਲ ਪਿਆਰ ਆ ਉਹਨਾਂ ਨੇ ਉਹਨਾਂ ਦਾ ਨਾਂ ਪੜ੍ਹਿਆ ਸੁਣਿਆ ਦੇਖਿਆ ਸੋ ਤੁਹਾਨੂੰ ਤਾਂ ਵਿਰਾਸਤ 'ਚ ਇਹ ਚੀਜ਼ਾਂ ਮਿਲੀਆਂ ਪਰ ਵਿਰਾਸਤ ਦੇ ਨਾਲ ਨਾਲ ਕੀ ਤੁਹਾਨੂੰ ਉਸ ਪੜ੍ਹਾਈ 'ਚ ਵੀ ਭੇਜਿਆ ਪਿਤਾ ਜੀ ਨੇ ਜਾਂ ਤੁਹਾਨੂੰ ਲੱਗਿਆ ਵੀ ਮੈਂ ਇਸ ਲਾਈਨ 'ਚ ਪੜ੍ਹਾਂ ਜਾਂ ਤੁਸੀਂ ਸਿਰਫ ਸਿੱਖਿਆ ਹੀ ਨਹੀਂ ਮਤਲਬ ਆਰਟ ਦੀ ਮੈਂ ਪੜ੍ਹਾਈ ਕੀਤੀ ਨਹੀਂ ਬਾਪੂ ਜੀ ਦੇ ਨਾਲ ਕੰਮ ਕਰਦਿਆਂ ਕਰਦਿਆਂ ਹੀ ਜਿਹੜੀ ਪੁਰਾਣੀ ਜਿਵੇਂ ਸਾਡੀ ਗੁਰੂ ਸ਼ਿਸ਼ ਪਰੰਪਰਾ ਹੈਗੀ ਆ ਵੀ ਅਪ੍ਰੈਂਟਿਸ ਦੇ ਤੌਰ ਤੇ ਮੈਂ ਉਹਨਾਂ ਨਾਲ ਕੰਮ ਕਰਨਾ ਸ਼ੁਰੂ ਪਹਿਲਾਂ ਬੁਰਸ਼ ਤੋਂ ਤੇ ਕੈਨਸਾ ਤਿਆਰ ਕਰਨ ਤੋਂ ਸ਼ੁਰੂ ਕਰਕੇ ਫਿਰ ਹੌਲੀ ਹੌਲੀ ਮਤਲਬ ਮੈਂ ਆਪਣਾ ਸ਼ੁਰੂਆਤ ਕੀਤੀ ਤੁਸੀਂ ਜਦੋਂ ਇੰਡੀਵਿਜੁਅਲ ਤੌਰ ਤੇ ਜਰਨੈਲ ਸਿੰਘ ਨੂੰ ਜਾਣਿਆ ਲੋਕਾਂ ਨੇ ਉਹ ਕਿਹੜੀ ਕਲਾਕ੍ਰਿਤੀ ਸੀ ਜਾਂ ਕਿੰਨਾ ਕੁ ਮਿਹਨਤ ਤੋਂ ਬਾਅਦ ਥੋੜੀ ਜਿਹੀ ਬੈਕਗ੍ਰਾਉਂਡ ਦੱਸਦਾ 1975-76 ਦੀ ਗੱਲ ਆ ਪਿਤਾਈ ਐਂਗਲੋ ਸਿੱਖ ਵਾਰਜ ਮੈਮੋਰੀਅਲ ਜਿਹੜਾ ਫਿਰੋਜ਼ ਸ਼ਾਹ ਬਣਿਆ ਹੈਗਾ ਜਿਹੜੀਆਂ ਰਾਜਸਥਾਨੀ ਨਹਿਰਾਂ ਜਾਂਦੀਆਂ ਨੇ ਉਹਨਾਂ ਤੇ ਫਿਰੋਜ਼ ਸ਼ਹਿਰ ਉੱਥੇ ਜੰਗ ਹੋਈ ਸੀ ਭਾਰੀ
ਅੰਗਰੇਜ਼ਾਂ ਸਿੱਖਾਂ ਦੀ ਉਹਦੀਆਂ ਪੇਂਟਿੰਗ ਬਣਾ ਰਹੇ ਸੀਗੇ ਤੇ ਇਹ ਸਾਰਾ ਕੰਮ ਡਾਕਟਰ ਐਮ ਐਸ ਰੰਧਾਵਾ ਉਦੋਂ ਵਾਈਸ ਚਾਂਸਲਰ ਹੁੰਦੇ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਉਹਨਾਂ ਦੀ ਦੇਖ ਰੇਖ ਹੇਠ ਚੱਲ ਰਿਹਾ ਸੀ ਉਹ ਫਿਰ ਅਕਸਰ ਆਉਂਦੇ ਹੁੰਦੇ ਸੀ ਸਾਡੇ ਘਰੇ ਚੰਡੀਗੜ੍ਹ ਪੇਂਟਿੰਗ ਦੇਖਣ ਬਈ ਕਿੰਨੀ ਕੁ ਪ੍ਰੋਗਰੈਸ ਹੈ ਕੀ ਬਣ ਰਿਹਾ ਤੇ ਉਹਨਾਂ ਦਾ ਜਿਵੇਂ ਸੁਭਾਅ ਸੀ ਉਹਨਾਂ ਨੇ ਗੱਲ ਇੱਕ ਦਿਨ ਮੈਨੂੰ ਕਹਿੰਦੇ ਵੀ ਤੂੰ ਕੀ ਕਰਦਾ ਹੁੰਦਾ ਉਹ ਪੰਜਾਬੀ ਚ ਗੱਲ ਕਰਦੇ ਸੀ ਔਰ ਬੜਾ ਹਰ ਬੰਦੇ ਨੂੰ ਤੂੰ ਕਹਿ ਕੇ ਕਰਦਾ ਸੀ ਉਦੋਂ ਬਹੁਤ ਛੋਟਾ ਸੀ ਮੈਂ ਕਿਹਾ ਜੀ ਮੈਂ ਵੀ ਪੇਂਟਿੰਗ ਕਰਦਾ ਹੁੰਦਾ ਉਹਨੇ ਕਿਹਾ ਲਿਆ ਦਿਖਾ ਕੀ ਬਣਾਇਆ ਮੈਂ ਉਹਨਾਂ ਨੂੰ ਇੱਕ ਪੇਂਟਿੰਗ ਉਦੋਂ ਮੈਂ ਜਿਹੜੀ ਬਣਾਈ ਸੀ ਉਹ ਸੀ ਫੁਲਕਾਰੀ ਕੱਢਦੀ ਕੁੜੀ ਜੀ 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 ਉਹ ਮੈਂ ਦਿਖਾਈ ਉਹ ਬਹੁਤ ਖੁਸ਼ ਹੋਏ ਕਹਿੰਦੇ ਬਹੁਤ ਵਧੀਆ ਇੱਦਾਂ ਦੀ ਬਣਾਇਆ ਤੇ ਉਦੋਂ ਬਾਅਦ ਫਿਰ ਇੱਕ ਦੋ ਵਾਰੀ ਹੋਈ ਮੁਲਾਕਾਤ ਤੇ ਉਦੋਂ ਸੀ ਇੱਕ ਪੇਂਟਿੰਗ ਕਿ ਪਿੰਡ ਦੇ ਵਿਹੜੇ ਦੇ ਵਿੱਚ ਔਰਤਾਂ ਬੈਠੀਆਂ ਨੇ ਚੱਕੀ ਪੀ ਰਹੀਆਂ ਨੇ ਦਾਣੇ ਛੱਟ ਰਹੀ ਤੇ ਕੋਲ ਬੈਠੀ ਦੁੱਧ ਪਿਲਾ ਉਹ ਕਹਿੰਦੇ ਬਹੁਤ ਵਧੀਆ ਪੇਂਟਿੰਗ ਇਹਨੂੰ ਲਾਲ ਕਲਾ ਦੀ ਐਨੂਅਲ ਐਗਜੀਬਿਸ਼ਨ ਹੋਣੀ ਆ ਤੇ ਉਹਦੇ ਵਿੱਚ ਲਿਆਈ ਤੇ ਇਹਨੂੰ ਅਵਾਰਡ ਵੀ ਦੇਵਾਂਗੇ ਜੀ ਜੀ ਮੈਂ ਕਿਹਾ ਸੀ ਠੀਕ ਆ ਸੋ ਮਤਲਬ ਉਹ ਮੇਰੀ ਸ਼ੁਰੂਆਤ ਸੀ ਤੇ ਉਸ ਤੋਂ ਫਿਰ ਰੰਧਾਵਾ ਸਾਹਿਬ ਦੇ ਬਹੁਤ ਵੱਡਾ ਰੋਲ ਆ ਮੇਰੀ ਕੈਰੀਅਰ ਦੇ ਵਿੱਚ ਉਹਨਾਂ ਦੀ ਪ੍ਰੇਰਨਾ ਦੇ ਨਾਲ ਹੀ ਮੈਂ ਫਿਰ ਇੱਕ ਲੜੀਬੱਧ ਤੌਰ 'ਤੇ ਜਿੱਦਾਂ ਵੀ ਪੰਜਾਬ ਦਾ ਜਿਹੜਾ ਪੇਂਡੂ ਜੀਵਨ ਜਿਹੜਾ ਅਲੋਪ ਹੋ ਰਿਹਾ ਸੀਗਾ ਉਹ ਚਿੱਤਰਨਾ ਸ਼ੁਰੂ ਮੈਂ ਇੱਥੇ ਇੱਕ ਸੈਕਿੰਡ ਤੁਹਾਨੂੰ ਰੋਕਣਾ ਚਾਹੂੰਗਾ ਕਿਉਂਕਿ ਦੋ ਚੀਜ਼ਾਂ ਮੈਂ ਇੱਥੇ ਦੱਸਣੀਆਂ ਚਾਹੂੰਗਾ ਕਿੱਦਾਂ ਮਹਿੰਦਰ ਸਿੰਘ ਰੰਧਾਵਾ ਬਾਰੇ ਸਾਡੇ ਕੁਝ ਇੱਕ ਸਰੋਤੇ ਇਹੋ ਜਿਹੇ ਨਵੇਂ ਆ ਵਿਦੇਸ਼ਾਂ ਤੋਂ ਜੁੜਦੇ ਆ ਜੰਗ ਉਮਰ ਆ ਉਹਨਾਂ ਨੂੰ ਮੈਂ ਦੱਸਾਂ ਵੀ ਉਹ ਇੱਕ ਇਹੋ ਜਿਹੇ ਕਲਾ ਦੇ ਪ੍ਰੇਮੀ ਹੋਏ ਆ ਜੀ ਜਿਨ੍ਹਾਂ ਨੇ ਬਹੁਤ ਸਾਰੇ ਆਰਟਿਸਟਾਂ ਦਾ ਮੁੱਲ ਪਾਇਆ ਅਤੇ ਉਹਨਾਂ ਨੂੰ ਪ੍ਰੇਰਿਆ ਅਤੇ ਉਹਨਾਂ 'ਚੋਂ ਸਰਦਾਰ ਜਰਨੈਲ ਸਿੰਘ ਇੱਕ ਨੇ ਜਿਹੜੇ ਕਿ ਉਹਨਾਂ ਨੂੰ ਅੱਜ ਦੇਖੋ ਚੇਤੇ ਕਰ ਰਹੇ ਆ ਪੰਜਾਬ ਯੂਨੀਵਰਸਿਟੀ ਜੇ ਲੁਧਿਆਣੇ ਦੀ ਗੱਲ ਕਰੀਏ ਪੰਜਾਬੀ ਯੂਨੀਵਰਸਿਟੀ ਲੁਧਿਆਣਾ POU ਦੀ ਗੱਲ ਕਰੀਏ ਤਾਂ ਉਹ ਉਹਨਾਂ ਦੀ ਦੇਣ ਆ ਹੋਰ ਉਹਨਾਂ ਦੀਆਂ ਬਹੁਤ ਸਾਰੀਆਂ ਦੇਣਾਂ ਜਿਹੜੀਆਂ ਗਿਣਾਈਆਂ ਨਹੀਂ ਜਾ ਸਕਦੀਆਂ ਕਿਸੇ ਦਿਨ ਮੇਰੀ ਕੋਸ਼ਿਸ਼ ਆ ਵੀ ਉਹਨਾਂ ਦੇ ਉੱਤੇ ਪੂਰੀ ਇੱਕ ਡਾਕੂਮੈਂਟਰੀ ਬਣਨੀ ਚਾਹੀਦੀ ਆ ਹਾਂਜੀ ਬਿਲਕੁਲ ਦੂਜੀ ਜਿਹੜੀ ਗੱਲ ਮੈਂ ਕਹਿਣੀ ਚਾਹੂੰਗਾ ਜਿਹੜੀ ਤੁਸੀਂ ਗੱਲ ਕੀਤੀ ਵੀ ਇੱਕ ਤੁਸੀਂ ਪੰਜਾਬੀ ਕਲਚਰ ਚਿੱਤਰ ਦੀ ਫੁਲਕਾਰੀ ਵਾਲੀ ਅਤੇ ਚੱਕੀ ਵਾਲੀ ਜਿਹੜੀ ਬਣਾਇਆ ਮੈਂ ਤੁਹਾਨੂੰ ਦੱਸਦਾ ਜੀ ਅੱਜ ਤੋਂ ਤਕਰੀਬਨ ਕਹਿ ਸਕਦੇ ਹਾਂ 30 ਵਰ੍ਹੇ ਪਹਿਲਾਂ ਮੈਂ ਉਹ ਚੰਡੀਗੜ੍ਹ 'ਚੋਂ ਖਰੀਦੀ ਸੀਗੀ ਜੀ ਆਪਦੀ ਜਿਹੜੀ ਉਸ ਟਾਈਮ 'ਚ ਬੱਚੇ ਕੋਲ ਜੋ ਵੀ ਪੋਕਟ ਮਨੀ ਹੁੰਦੀ ਉਹ ਮੈਂ ਲਾ ਕੇ ਉਹ ਪੇਂਟਿੰਗ ਖਰੀਦੀ ਸੀ ਮੈਨੂੰ ਯਾਦ ਉਦੋਂ ਪੰਜਾਬ ਗੌਰਮੈਂਟ ਦਾ ਫੁਲਕਾਰੀ ਐਮਪੋਰੀਅਮ ਹੁੰਦਾ ਸੀਗਾ ਤੇ ਉੱਥੇ ਉਹ ਪ੍ਰਿੰਟਸ ਉਹਨਾਂ ਪੇਂਟਿੰਗ ਦੇ ਮਿਲਦੇ ਸੀ ਔਰ ਬਹੁਤ ਲੋਕੀ ਪਸੰਦ ਉਹਨਾਂ ਨੂੰ ਕਰਦੇ ਸੀ ਔਰ ਲੈ ਕੇ ਜਾਂਦੇ ਸੀ ਜੀ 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 ਸੋ ਬਹੁਤ ਵਧੀਆ ਲੱਗਿਆ ਜੀ ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਉੱਥੇ ਤਾਂ ਤੁਹਾਡਾ ਸਫ਼ਰ ਚੱਲ ਪਿਆ ਉਸ ਤੋਂ ਬਾਅਦ ਤੁਹਾਡੀ ਪਛਾਣ ਬਣ ਗਈ ਤਾਂ ਫਿਰ ਅਚਾਨਕ ਤੁਸੀਂ ਇਸ ਮੁਲਕ ਨੂੰ ਉਸ ਮੁਲਕ 'ਚੋਂ ਇਸ ਮੁਲਕ 'ਚ ਨੂੰ ਆਏ ਕੀ ਤੁਹਾਡਾ ਇਹਦੇ ਪਿੱਛੇ ਇਹ ਸੀਗਾ ਵੀ ਉੱਥੇ ਕਲਾ ਦੀ ਕਦਰ ਜ਼ਿਆਦੇ ਆ ਜਾਂ ਤੁਹਾਨੂੰ ਕੋਈ ਕੀ ਮੋਟਿਵ ਜਾਂ ਕੀ ਮਕਸਦ ਸੀ ਮੈਂ ਤਾਂ ਇਹਨੂੰ ਇਸੇ ਤਰ੍ਹਾਂ ਹੀ ਕਹਿ ਸਕਦਾ ਵੀ ਜਿਵੇਂ ਆਪਣੇ ਪੰਜਾਬੀ 'ਚ ਆ ਵੀ ਜਹਾਂ ਦਾਣਾ ਤਹਾਂ ਖਾਣਾ ਕੋਈ ਰਿਸਕ ਤੁਹਾਨੂੰ ਖਿੱਚ ਕੇ ਲੈ ਜਾਂਦਾ ਮੈਂ ਕਦੇ ਵੀ ਜ਼ਿੰਦਗੀ 'ਚ ਸੋਚਿਆ ਨਹੀਂ ਸੀ ਵੀ ਬਾਹਰ ਸੈਟਲ ਹੋਣਾ ਹੈ ਅਤੇ ਜਦੋਂ ਮੈਂ ਚੰਡੀਗੜ੍ਹ ਸੀ ਮੇਰੇ ਬਹੁਤ ਸਾਰੇ ਦੋਸਤ ਮਿੱਤਰ ਕਲਾਇੰਟ ਵੀ ਬਾਅਦ 'ਚ ਦੋਸਤ ਬਣੇ ਉਹਨਾਂ ਨੇ ਜਦੋਂ ਆਉਣਾ ਮੇਰੇ ਕਹਿਣਾ ਭਾਅ ਜੀ ਤੁਸੀਂ ਕੈਨੇਡਾ ਜ਼ਰੂਰ ਆਓ ਅਤੇ ਫਿਰ 1995 'ਚ ਮੈਂ ਪਹਿਲੀ ਵਾਰੀ ਕੈਨੇਡਾ ਆਇਆ ਅਤੇ ਉਦੋਂ ਫਿਰ ਮੇਰੇ ਕਈ ਦੋਸਤ ਕਹਿੰਦੇ ਬਈ ਤੇਰਾ ਤਾਂ ਵੈਸੇ ਹੀ ਇਮੀਗ੍ਰੇਸ਼ਨ ਹੋ ਜਾਣੀ ਆ ਅਤੇ ਮੈਂ ਜਾ ਕੇ ਅਪਲਾਈ ਕਰਤਾ ਇਮੀਗ੍ਰੇਸ਼ਨ ਹੋ ਗਈ ਅਤੇ ਫਿਰ 2000 'ਚ ਫਿਰ ਜਦੋਂ 1 ਮਹੀਨਾ ਰਹਿੰਦਾ ਸੀ ਵੀਜ਼ੇ ਦੀ ਵੈਲਿਡਿਟੀ 'ਚ ਅਤੇ ਮੈਂ ਕਿਹਾ ਵੀ ਹੁਣ ਤਾਂ ਜਾਣਾ ਹੀ ਪੈਣਾ ਫਿਰ ਉਦੋਂ 2000 ਦੇ ਵਿੱਚ ਸਾਰੇ ਪਰਿਵਾਰ ਸਮੇਤ ਅਸੀਂ ਇੱਥੇ ਆ ਗਏ ਪਰ ਇੱਥੇ ਆ ਕੇ ਜਿਹੜੀ ਹੁਣ ਆਮ ਲੋਕਾਂ ਦੀ ਧਾਰਨਾ ਜਾਂ ਆਮ ਲੋਕਾਂ ਦੀ ਜਚੀ ਹੈ ਗੱਲ ਵੀ ਕਲਾ ਰੁਲ ਜਾਂਦੀ ਆ ਰੋਜ਼ੀ ਰੋਟੀ ਦੇ ਕਿਉਂਕਿ ਜਿੰਨਾ ਮਰਜ਼ੀ ਅਸੀਂ ਇੰਡੀਆ ਦੇ ਵਿੱਚ ਸਾਡੇ ਕੋਲ ਕੁਛ ਆ ਕੇ ਸਾਡੇ 'ਚ ਐਡਾ ਬਿੱਲ ਪਾਵਰ ਨਹੀਂ ਹੁੰਦੀ ਵੀ ਅਸੀਂ ਇੱਥੋਂ ਵੇਚ ਵੱਟ ਦਈਏ ਸਾਰਾ ਕੁਛ ਸਾਡੇ ਇੱਕ ਅੰਦਰ ਕੰਮ ਕਰ ਰਿਹਾ ਹੁੰਦਾ ਵੀ ਬੁਢਾਪਾ ਗੁਜ਼ਾਰਾਂਗੇ ਉੱਥੇ ਅਸੀਂ ਜਾਣ ਆਉਣ ਬਣਿਆ ਰਹੂ ਅਸੀਂ ਆਪਦੀ ਬੇਸ ਰੱਖਣਾ ਇਸ ਲਈ ਇਹ ਤਾਂ ਭੁੱਲ ਜਾਓ ਵੀ ਤੁਸੀਂ ਉੱਥੇ ਕੁਛ ਵੀ ਸੀ ਤੁਸੀਂ ਇੱਥੇ ਇੱਕ ਨੋਰਮਲ 2 ਬਰੀਫ ਕੇਸ ਲੈ ਕੇ ਆਏ ਬੰਦੇ ਸੀਗੇ ਉਹੀ ਪਰਿਵਾਰ ਸੀ ਜਿਹੜਾ ਆਮ ਆਉਂਦਾ ਵੀ ਵੱਧ ਤੋਂ ਵੱਧ $5,000 ਲਿਆਊਗਾ ਇਸ ਤੋਂ ਵੱਧ ਕੇ ਕੋਈ ਪ੍ਰੋਪਰਟੀ ਨਹੀਂ ਸੀ ਤਾਂ ਤੁਸੀਂ ਐਡੀ ਵੱਡੀ ਇੱਕ ਕਲਾ ਐਡੀ ਵੱਡੀ ਨੂੰ ਲੈ ਕੇ ਐਡਾ ਰਿਸਕ ਲਿਆ ਵੀ ਉਸ ਕੰਟਰੀ 'ਚ ਆਏ ਜਿੱਥੇ ਸ਼ਾਇਦ ਹੋ ਸਕਦਾ ਸੀ ਵੀ ਕਲਾ ਦੇ ਨਾਂ 'ਤੇ ਤੁਸੀਂ ਆਪਦਾ ਰੋਜ਼ੀ ਰੋਟੀ ਨਾ ਬਣਾ ਕਮਾ ਸਕਦੇ ਹੋ ਨਾ ਬਣਾ ਸਕਦੇ ਹੋ ਤੁਹਾਨੂੰ ਸ਼ੁਰੂਆਤ ਦੌਰ 'ਚ ਇਹ ਵੀ ਹੋ ਸਕਦਾ ਸੀ ਵੀ ਤੁਹਾਨੂੰ ਇੱਥੇ ਕੰਮ ਕਰਨਾ ਪੈਣਾ ਟੈਕਸੀ ਚਲਾਉਣੀ ਪੈਣੀ ਤਾਂ ਇਸ ਚੀਜ਼ ਨੂੰ ਤੁਸੀਂ ਕਿਵੇਂ ਮੈਨੇਜ ਕੀਤਾ ਜਿਵੇਂ ਆਮ ਦੂਸਰੇ ਇਮੀਗ੍ਰੈਂਟਸ ਨੂੰ ਸ਼ੁਰੂਆਤੀ ਦੌਰ 'ਚ ਮੁਸ਼ਕਲਾਂ ਆਉਂਦੀਆਂ ਨੇ ਮੈਂ ਤਾਂ ਸਮਝਦਾ ਵੀ ਮੈਂ ਬਹੁਤ ਭਾਗਾਂ ਵਾਲਾ ਵੀ ਮੈਨੂੰ ਉਸ ਤਰ੍ਹਾਂ ਦੀਆਂ ਬਹੁਤੀਆਂ ਮੁਸ਼ਕਲਾਂ ਨਹੀਂ ਆਈਆਂ ਉਹਦਾ ਕਾਰਨ ਇਹ ਸੀ ਕਿ ਜਦੋਂ ਮੈਂ
ਇੱਥੇ ਸੀ ਚੰਡੀਗੜ੍ਹ ਤੇ ਉਦੋਂ ਹੀ ਮੇਰੇ ਕਾਫੀ ਸਾਰੀ ਕਲਾਇੰਟਲ ਕੈਨੇਡਾ ਅਮਰੀਕਾ ਸੀਗੀ ਵਿਦੇਸ਼ਾਂ ਚ ਤੇ ਜਦੋਂ ਉਹਨਾਂ ਲੋਕਾਂ ਨੂੰ ਪਤਾ ਲੱਗਿਆ ਵੀ ਜਰਨੈਲ ਸਿੰਘ ਇੱਥੇ ਆਇਆ ਤੇ ਉਹਨਾਂ ਵੱਲੋਂ ਮੇਰੀ ਬਹੁਤ ਸਪੋਰਟ ਕੀਤੀ ਗਈ ਤੇ ਕੁਛ ਮੇਰੀਆਂ ਅਸਾਈਨਮੈਂਟ ਸੀ ਇੱਥੋਂ ਦੀਆਂ ਤੇ ਮੈਂ ਉਹਨਾਂ ਨੂੰ ਇਹੀ ਕਿਹਾ ਵੀ ਮੈਂ ਆਉਣਾ ਹੀ ਹਾਂ ਤੇ ਤੁਸੀਂ ਇਹਨਾਂ ਦਾ ਪੇਮੈਂਟਸ ਵਗੈਰਾ ਮੈਨੂੰ ਉੱਥੇ ਹੀ ਕੈਨੇਡਾ 'ਚ ਕਰ ਦਿਓ ਤੇ ਆਉਂਦਿਆਂ ਹੀ ਫਿਰ ਮੈਨੂੰ ਇੱਕ ਦੋ ਹੋਰ ਪ੍ਰੋਜੈਕਟਸ ਵੀ ਮਿਲ ਗਏ ਸੋ ਇਸੇ ਤਰ੍ਹਾਂ ਮਤਲਬ ਗੱਡੀ ਹੌਲੀ ਹੌਲੀ ਬਹੁਤ ਵਧੀਆ ਜੀ ਤੇ ਹੁਣ ਤਾਂ ਤੁਸੀਂ ਸਰੀ ਵਰਗੇ ਇਲਾਕੇ ਦੇ ਵਿੱਚ ਐਡਾ ਵਧੀਆ ਸਟੂਡੀਓ ਸਥਾਪਿਤ ਕੀਤਾ ਹੋਇਆ ਤੇ ਸਟੂਡੀਓ ਦੇ ਵਿੱਚ ਇਸ 'ਚ ਤੁਸੀਂ ਜਿਹੜਾ ਹੁਣ ਪੇਂਟਿੰਗ ਕਰਦੇ ਹੋ ਇੱਕ ਤਾਂ ਸ਼ੌਕ ਤਾਂ ਤੁਹਾਡਾ ਹੈ ਹੀ ਹੈ ਉਹ ਤਾਂ ਤੁਸੀਂ ਕਰਦੇ ਰਹਿਣਾ ਹੁਣ ਤਾਂ ਪਰ ਨਾਲ ਨਾਲ ਤੁਸੀਂ ਪ੍ਰੋਫੈਸ਼ਨਲ ਤੌਰ ਦੇ ਉੱਤੇ ਵੀ ਆਪਦਾ ਰੋਜ਼ੀ ਰੋਟੀ ਅਤੇ ਉਹਦੇ ਸਾਧਨ ਵੀ ਤੁਸੀਂ ਅੱਡੇ ਤੋਂ ਬਣੇ ਕੀ ਇਹਦੇ ਨਾਲ ਨਾਲ ਤੁਸੀਂ ਆਪਣੀ ਜਿਹੜੀ ਕਲਾ ਜਾਂ ਤੁਹਾਡੀ ਵਿਰਾਸਤ ਆ ਤੁਹਾਨੂੰ ਤੁਹਾਡੇ ਬਜ਼ੁਰਗਾਂ ਨੇ ਦਿੱਤੀ ਤੁਸੀਂ ਉਹਨੂੰ ਅੱਗੇ ਪਾਸ ਆਨ ਕਰ ਰਹੇ ਹੋ ਜਾਂ ਕੋਈ ਸਕੂਲ ਟੀਚਿੰਗ ਜਾਂ ਕਿਸੇ ਨੂੰ ਸਿਖਾਉਣ ਦਾ ਕੋਈ ਵਰਕਸ਼ਾਪ ਹੈ ਜਾਂ ਕੁਛ ਹੈ? ਹਾਂਜੀ ਅਸੀਂ ਸਾਡੇ ਇੱਥੇ ਰੈਗੂਲਰ ਬੱਚਿਆਂ ਦੀਆਂ ਡਰਾਇੰਗ ਪੇਂਟਿੰਗ ਕਲਾਸਿਸ ਅਸੀਂ ਚਲਾਉਂਦੇ ਹਾਂ। ਮੇਰੀ ਵਾਈਫ ਬਲਜੀਤ ਕੌਰ ਆ ਜੀ ਜੀ ਉਹ ਇਹ ਸਾਰਾ ਲੁੱਕ ਆਫਟਰ ਕਰਦੀ ਉਹਨਾਂ ਨੇ ਤਾਂ ਫਾਈਨ ਆਰਟ ਪੜ੍ਹਿਆ ਹੋਇਆ ਮੈਂ ਤਾਂ ਕਹਿੰਦਾ ਉਹਨਾਂ ਦੀ ਮੈਂ ਤਾਂ ਅਨਪੜ੍ਹ ਪਰ ਉਹਨੇ ਬਕਾਇਦਾ ਉੱਥੇ ਕਾਲਜ 'ਚੋਂ ਫਾਈਨ ਆਰਟ ਦੀ ਡਿਗਰੀ ਕੀਤੀ ਅਤੇ ਉਹ ਇਹ ਸਾਰਾ ਲੁੱਕ ਆਫਟਰ ਕਰਦੇ ਅਤੇ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਕੇ ਜਦੋਂ ਅਸੀਂ ਇੱਥੇ ਆਏ ਉਦੋਂ ਤੋਂ ਹੀ ਸਾਨੂੰ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਕਹਿਣਾ ਵੀ ਭਾਅ ਜੀ ਤੁਸੀਂ ਇੱਥੇ ਡਰਾਇੰਗ ਪੇਂਟਿੰਗ ਦੀਆਂ ਕਲਾਸਿਸ ਵਗੈਰਾ ਸ਼ੁਰੂ ਕਰੋ ਪਰ ਉਹ ਬੜਾ ਮਤਲਬ ਉਤਸ਼ਾਹ ਸਾਨੂੰ ਮਿਲਿਆ ਉਤਸ਼ਾਹ ਭਰਿਆ ਹੁੰਗਾਰਾ ਮਿਲਿਆ ਇੱਥੋਂ ਬਾਪੂ ਜੀ ਤੋਂ ਸ਼ੁਰੂ ਹੋ ਕੇ ਮੈਂ ਆਰਟਿਸਟ ਆ ਵਾਈਫ ਬਲਜੀਤ ਕੌਰ ਉਹਨਾਂ ਨੇ ਆਰਟ ਪੜ੍ਹਿਆ ਤੇ ਹੁਣ ਅੱਗੇ ਸਿਖਾਉਂਦੇ ਵੀ ਨੇ ਬਹੁਤ ਵਧੀਆ ਆਰਟਿਸਟ ਖੁਦ ਵੀ ਨੇ ਉਹਨਾਂ ਦੀਆਂ ਪੇਂਟਿੰਗ ਦੇ ਉੱਤੇ ਸਾਰੀ ਆਰਟ ਗੈਲਰੀ 'ਚ ਫਾਇਰ ਹਾਲ ਸੈਂਟਰ ਉੱਤੇ ਐਗਜ਼ੀਬਿਟ ਹੋ ਚੁੱਕੀ ਆ ਅਤੇ ਦੋ ਬੱਚੇ ਨੇ ਮੇਰੇ ਇੱਕ ਬੇਟੀ ਆ ਔਰ ਬੇਟਾ ਹੈਗਾ ਬੇਟੀ ਮੇਰੀ ਨੇ ਕੁਆਂਟਲਨ 'ਚੋਂ ਫਾਈਨ ਆਰਟ ਦਾ ਪ੍ਰੋਗਰਾਮ ਕੀਤਾ ਬਹੁਤ ਵਧੀਆ ਆਰਟਿਸਟ ਹੈਗੀ ਆ ਅਤੇ ਬੇਟਾ ਮੇਰਾ ਵੀ ਉਹ ਫੋਟੋਗ੍ਰਾਫੀ ਦੇ ਵਿੱਚ ਉਹਦਾ ਫੀਲਡ ਹੈਗਾ ਉਹਦੇ 'ਚ ਕੰਮ ਕਰਦਾ ਉਹਦੀਆਂ ਵੀ ਫੋਟੋਗ੍ਰਾਫਸ ਸਰੀ ਆਰਟ ਗੈਲਰੀ ਅਤੇ ਇੱਥੇ ਫਾਇਰ ਹਾਲ ਸੈਂਟਰ 'ਚ ਡਿਸਪਲੇ ਹੋ ਚੁੱਕੀਆਂ ਐਗਜ਼ਿਬਿਟ ਹੋ ਚੁੱਕੀਆਂ ਔਰ ਸਰੀ ਜਿਹੜਾ ਸਿਟੀ ਹਾਲ ਹੈਗਾ ਉਹਨਾਂ ਨੇ ਵੀ ਉਹਦੀਆਂ ਜਿਹੜੀ ਫੋਟੋਗ੍ਰਾਫਸ ਉਹ ਪਰਮਾਨੈਂਟ ਡਿਸਪਲੇ ਵਾਸਤੇ ਉੱਥੇ ਐਕਵਾਇਰ ਕੀਤੀਆਂ ਨੇ ਸੋ ਮਤਲਬ ਸੋ ਫੈਮਿਲੀ ਆਫ ਆਰਟਿਸਟ ਡਿਫਰੈਂਟ ਫੀਲਡ ਦੇ। ਹਰਮਨ ਰੇਡੀਓ ਆਸਟ੍ਰੇਲੀਆ ਦਾ ਪਹਿਲਾ ਪੰਜਾਬੀ ਰੇਡੀਓ 24 ਘੰਟੇ ਸੱਤੇ ਦਿਨ ਤੁਹਾਡਾ ਆਪਣਾ ਪਰਿਵਾਰਕ ਰੇਡੀਓ ਸਟੇਸ਼ਨ ਹਰਮਨ ਰੇਡੀਓ। ਪੂਰੀ ਦੁਨੀਆ ਦੇ ਵਿੱਚ ਤੁਸੀਂ ਜਿੱਥੇ ਕਿਤੇ ਵੀ ਵਸਦੇ ਹੋ ਸੁਣ ਸਕਦੇ ਹੋ ਹਰਮਨ ਰੇਡੀਓ ਨੂੰ 24 ਘੰਟੇ 7 ਦਿਨ ਕਦੋਂ ਵੀ ਕਿਤੇ ਵੀ ਹਰਮਨ ਰੇਡੀਓ ਆਸਟ੍ਰੇਲੀਆ। ਹਰਮਨ ਰੇਡੀਓ ਇੱਕ ਸਵਾਲ ਅਤੇ ਇੱਕ ਰਿਕੁਐਸਟ ਜਾਂਦੇ ਜਾਂਦੇ ਸਵਾਲ ਇਹ ਵੀ ਕੀ ਤੁਹਾਡੀ ਐਗਜੀਬਿਸ਼ਨ ਦੇਖੋ ਇੱਥੇ ਤਾਂ ਲੱਗਣੀ ਆ ਹੁਣ ਜਦੋਂ ਤੁਸੀਂ ਇਸ ਕੈਨੇਡਾ 'ਚ ਰਹਿ ਰਹੇ ਹੋ ਇਸ ਤੋਂ ਬਿਨਾਂ ਹੋਰ ਕਿਸੇ ਮੁਲਕਾਂ ਦੇ ਵਿੱਚ ਤੁਸੀਂ ਕਿਤੇ ਐਗਜੀਬਿਸ਼ਨਸ ਲਾਈਆਂ ਕੋਈ? ਹਾਂਜੀ ਇੰਗਲੈਂਡ ਦੇ ਵਿੱਚ ਲੱਗੀਆਂ ਆਪਣਾ ਥਾਈਲੈਂਡ ਦੇ ਵਿੱਚ ਔਰ ਅਮੈਰੀਕਾ ਦੇ ਵਿੱਚ ਹੁਣੇ ਮਤਲਬ ਆਟਵਾ ਦੇ ਵਿੱਚ ਉੱਥੇ ਕਾਰਲਟਨ ਯੂਨੀਵਰਸਿਟੀ 'ਚ ਕਾਮਾਗਟਾ ਮਾਰੂ ਦੀ ਜਿੱਦਣ ਐਪੋਲੋਜੀ ਸੀ ਪਾਰਲੀਮੈਂਟ ਦੇ ਵਿੱਚ ਉਹ ਮਿਲੀਆਂ 10 ਪੇਂਟਿੰਗ ਉੱਥੇ ਉਹਨਾਂ ਦੀ ਐਗਜੀਬਿਸ਼ਨ ਹੋਈ ਔਰ ਉਹ ਪੇਂਟਿੰਗ ਉਹ ਯੂਨੀਵਰਸਿਟੀ ਨੇ ਪਰਮਾਨੈਂਟ ਡਿਸਪਲੇ ਵਾਸਤੇ ਉੱਥੇ ਲਈਆਂ ਨੇ। ਸੋ ਰੁਝਾਨ ਜਿਹੜਾ ਰੁਝੇ ਆਪਾਂ ਕਹਿ ਸਕਦੇ ਹਾਂ ਪੰਜਾਬੀਆਂ ਦਾ ਰੁਝਾਨ ਤਾਂ ਹੋਣਾ ਹੀ ਹੈ ਕਿਉਂਕਿ ਪੰਜਾਬੀਆਂ ਨੂੰ ਤੁਸੀਂ ਚਿੱਤਰਦੇ ਹੋ ਉਹਨਾਂ ਦੇ ਇਤਿਹਾਸ ਨੂੰ ਚਿੱਤਰਦੇ ਹੋ ਹੋਰ ਕਮਿਊਨਿਟੀਆਂ ਨੇ ਕਿਹੋ ਜਿਹਾ ਰਿਸਪੋਂਸ ਦਿੱਤਾ? ਹੋਰ ਕਮਿਊਨਿਟੀਆਂ ਵੱਲੋਂ ਵੀ ਇਸ ਵਰਕ ਨੂੰ ਬਹੁਤ ਮਤਲਬ ਵਧੀਆ ਰਿਸਪੋਂਸ ਮਿਲੀ ਕਿਉਂਕਿ ਉਹਨਾਂ ਨੂੰ ਜਦੋਂ ਸਾਰੀ ਆਰਟ ਗੈਲਰੀ 'ਚ ਮੇਰੀ ਐਗਜੀਬਿਸ਼ਨ ਲੱਗੀ 2004 ਦੇ ਵਿੱਚ ਤਾਂ ਬਹੁਤ ਲੋਕਾਂ ਨੇ ਉਹਨੂੰ ਲਾਈਕ ਕੀਤਾ ਔਰ ਉਹ ਕਹਿੰਦੇ ਵੀ ਇਹ ਪੇਂਟਿੰਗਸ ਜਿਹੜੀਆਂ ਸਾਡੀਆਂ ਕਿਉਂ ਕੈਨੇਡਾ ਮਲਟੀ ਕਲਚਰਲ ਕੰਟਰੀ ਹੈਗਾ ਇਹਦੇ 'ਚ ਵੀ ਇਹ ਡਿਫਰੈਂਟ ਕਮਿਊਨਿਟੀ 'ਚ ਬ੍ਰਿਜ ਦਾ ਕੰਮ ਕਰਦੀਆਂ ਨੇ ਇਹ ਪੇਂਟਿੰਗ ਦੇ ਟੈਲ ਅਸ ਅਬਾਊਟ ਯੂਅਰ ਕਲਚਰ ਹਾਓ ਪੰਜਾਬੀ ਯੂਜ਼ ਟੂ ਲਿਵ ਟੈਲ ਅਸ ਅਬਾਊਟ ਯੂਅਰ ਹਿਸਟਰੀ ਅਤੇ ਉਹ ਇਹਦੀ ਅਹਿਮੀਅਤ ਸਮਝਦੇ ਨੇ। ਹਾਂਜੀ
ਸੋ ਬੇਨਤੀ ਹੈ ਜੀ ਜਾਂਦੇ ਜਾਂਦੇ ਵੀ ਅਸੀਂ ਆਸਟ੍ਰੇਲੀਆ ਦੇ ਵਿੱਚ ਉਪਰਾਲੇ ਕਰਦੇ ਰਹਿੰਦੇ ਹਾਂ ਸਿੱਖ ਗੇਮਸ ਆਉਣ ਵਾਲਾ ਇੱਕ ਵੱਡਾ ਈਵੈਂਟ ਆ ਜਿਹੜਾ ਹਰ ਈਸਟਰ ਤੇ ਹੁੰਦਾ ਤੇ 30 ਸਾਲਾਂ ਬਾਅਦ ਉਹ ਐਡਲੇਡ 'ਚ ਹੋ ਰਿਹਾ ਜਿੱਥੋਂ ਸ਼ੁਰੂ ਹੋਇਆ ਸੀ ਅਤੇ 30ਵਾਂ ਉੱਥੇ ਐਡਲੇਡ ਦੇ ਵਿੱਚ ਹੋ ਰਿਹਾ ਅਤੇ ਕਿਸਮਤ ਨਾਲ ਕਹਿ ਸਕਦੇ ਹਾਂ ਮੈਂ ਵੀ ਉਹਦਾ ਇੱਕ ਹਿੱਸਾ ਉਹਦੇ 'ਚ ਪਾਰਟ ਹਾਂ ਉਹਦੀ ਔਰਗਨਾਈਜ਼ਿੰਗ ਕਮੇਟੀ 'ਚ ਨੈਸ਼ਨਲ 'ਚ ਵੀ ਅਤੇ ਲੋਕਲ 'ਚ ਵੀ ਸੋ ਮੈਂ ਸਾਰੇ ਕਮੇਟੀ ਵੱਲੋਂ ਸਾਰੇ ਆਸਟ੍ਰੇਲੀਆ ਵੱਲੋਂ ਤੁਹਾਨੂੰ ਇਨਵੀਟੇਸ਼ਨ ਦੇਣਾ ਚਾਹੂੰਗਾ ਵੀ ਉਸ ਟਾਈਮ 'ਤੇ ਤਕਰੀਬਨ 10 ਤੋਂ ਲੈ ਕੇ 20-25 ਹਜ਼ਾਰ ਤੱਕ ਬੰਦਾ ਇਕੱਠਾ ਹੁੰਦਾ 3 ਦਿਨਾਂ ਲਈ ਅਤੇ ਜੇ ਤੁਸੀਂ ਚਾਹੋ ਅਸੀਂ ਆਪਣੇ ਵੱਲੋਂ ਜੋ ਵੀ ਕਰ ਸਕਾਂਗੇ ਮੈਨੇਜ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਤੁਸੀਂ ਉੱਥੇ ਐਗਜੀਬਿਸ਼ਨ ਲਾਉਣ ਲਈ ਤੁਹਾਨੂੰ ਸੱਦਾ ਪੱਤਰ ਜ਼ਰੂਰ ਦਿੰਦੇ ਹਾਂ ਜੀ ਕੈਮਰੇ ਦੇ ਸਾਹਮਣੇ ਦਿੰਦੇ ਅਤੇ ਜ਼ਰੂਰ ਤੁਸੀਂ ਜੇ ਹੋ ਸਕਿਆ ਤਾਂ ਜ਼ਰੂਰ ਥੈਂਕ ਯੂ ਇਨਵੀਟੇਸ਼ਨ ਵਾਸਤੇ ਔਰ ਜ਼ਰੂਰ ਮਤਲਬ ਪੋਸੀਬਲ ਇਹਨੂੰ ਕਰਾਂਗੇ ਆਪਾਂ ਜੀ ਸੋ ਵਧੀਆ ਲੱਗੂਗਾ ਸਾਨੂੰ ਵੀ ਸਾਨੂੰ ਆਸਟ੍ਰੇਲੀਆ ਵਾਸੀਆਂ ਨੂੰ ਵੀ ਨੇੜੇ ਤੋਂ ਆਰਟ ਦੇਖਣ ਦਾ ਮੌਕਾ ਮਿਲੂ ਸਾਡੇ ਲੋਕਲ ਆਰਟਿਸਟ ਹੈਗੇ ਅਸੀਂ ਉਹਨਾਂ ਦੀ ਕਰਦੇ ਰਹਿੰਦੇ ਹਾਂ ਥੋੜ੍ਹੀ ਬਹੁਤ ਸਵਰਨ ਬਰਨਾਲੀ ਦੀ ਅਸੀਂ ਪਿਛਲੇ ਵਾਰੀ ਲਾਈ ਸੀ ਉਹਨਾਂ ਦੀ ਇੱਕ ਐਗਜੀਬਿਸ਼ਨ 2011 ਦੀਆਂ ਗੇਮ 'ਚ ਪਰ ਜੇ ਤੁਸੀਂ ਮੈਂ ਚਾਹੂੰਗਾ ਵੀ ਉੱਥੇ ਜਰਨੈਲ ਸਿੰਘ ਨਾ ਆਉਣ ਉੱਥੇ ਸਰਦਾਰ ਕਿਰਪਾਲ ਸਿੰਘ ਦਾ ਖਾਨਦਾਨ ਆਵੇ ਜਿਹੜਾ ਕਿ ਸਾਰੇ ਆਰਟ ਲੈ ਕੇ ਆਉਣ ਆਪਦੇ ਖਾਨਦਾਨ ਦੀ ਅਤੇ ਉਹ ਜ਼ਰੂਰ ਉੱਥੇ ਜ਼ਰੂਰ ਸਭ ਆਉਂਦੇ